ਤਰਨ ਤਾਰਨ ਦੇ ਕਸਬਾ ਗੋਹਲਵੜ ਵਿਖੇ ਦੇਰ ਰਾਤ ਨੂੰ 1000 ਰੁਪਏ ਦੇ ਲੈਣ ਦੇਣ ਨੂੰ ਲੈ ਕੇ 23 ਸਾਲਾ ਨੌਜਵਾਨ ਗੁਰਿੰਦਰ ਸਿੰਘ ਉਤੇ ਇਸੇ ਹੀ ਪਿੰਡ ਦੇ ਨੌਜਵਾਨ ਵਿਪਨ ਕੁਮਾਰ ਬਿੱਲਾ ਨੇ ਚਾਕੂਆਂ ਨਾਲ ਹਮਲਾ ਕਰ ਦਿੱਤਾ। ਇਹ ਹਮਲਾ ਉਸ ਵਕਤ ਹੋਇਆ ਜਦੋਂ ਗੁਰਿੰਦਰ ਸਿੰਘ ਆਪਣੇ ਚਾਚਾ ਗੁਰਬਿੰਦਰ ਸਿੰਘ ਨਾਲ ਮੋਟਰਸਾਈਕਲ ਉਤੇ ਸਵਾਰ ਹੋ ਕੇ ਗੋਹਲਵੜ ਅੱਡੇ ਤੋਂ ਪਿੰਡ ਜਾ ਰਿਹਾ ਸੀ। ਉਸ ਨੂੰ ਗੰਭੀਰ ਹਾਲਤ ਵਿੱਚ ਸਿਵਲ ਹਸਪਤਾਲ ਲਿਆਂਦਾ ਗਿਆ ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਹਨਾਂ ਦਾ ਕੋਈ ਬਹੁਤ ਵੱਡਾ ਕੋਈ ਲੜਾਈ ਝਗੜਾ ਨਹੀਂ ਜਾਂ ਕੋਈ ਪਰਿਵਾਰਕ ਜਾਂ ਕੋਈ ਵੀ ਇਹੋ ਜਿਹੀ ਕੋਈ ਗੱਲ ਨਹੀਂ ਆ। ਛੋਟੀ ਜਿਹੀ ਗੱਲ ਹੀ 1000 ਰੁਪਈਏ ਦੇ ਲੈਣ ਦੇਣ ਤੋਂ ਉੱਤੋਂ ਹੀ ਉਹਨੇ ਜਿਹੜਾ ਵਾ ਗੁਰਿੰਦਰ ਸਿੰਘ ਨੂੰ ਜਿਹੜਾ ਬਿੱਲਾ ਜਿਹੜਾ ਹੈਗਾ ਸੀ ਉਹਨੇ ਕਰਦ ਮਾਰ ਕੇ ਉਹਦਾ ਜਿਹੜਾ ਕਤਲ ਕਰਤਾ। ਇਹ ਕੋਈ 8:30 ਦੀ ਘਟਨਾ ਵਾ। ਉਹ ਸਵੀਟਸ ਦੀ ਉਹਦੀ ਦੁਕਾਨ ਹੈ, ਨਾਲ ਹਲਵਾਈ ਦਾ ਕੰਮ ਕਰਦਾ। ਸਾਡੀ ਮੰਗ ਤਾਂ ਇਹੋ ਹੀ ਆ, ਜਿਹੜਾ ਵਾ ਦੋਸ਼ੀ ਆ ਉਹਨੂੰ ਜਿਹੜੀ ਆ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ, ਪਰਿਵਾਰ ਨੂੰ ਇਨਸਾਫ਼ ਮਿਲਣਾ ਚਾਹੀਦਾ, ਬਸ ਇਹੋ ਮਜ਼ਾ ਹੋ ਸਰ। ਹਾਂਜੀ, ਨਹੀਂ ਮੈਰਿਡ ਨਹੀਂ ਸੀ, ਅਨਮੈਰਿਡ ਸੀ। ਅਜੇ 23 ਸਾਲ ਦੀ ਉਮਰ ਆ, ਨੌਜਵਾਨ ਮੁੰਡਾ ਸੀ, ਆਪਣੀ ਮਿਹਨਤ ਕਰਦੇ। ਗੁਰਿੰਦਰ ਸਿੰਘ ਇਹਨਾਂ ਦਾ ਆਪਸ ਵਿੱਚ ਪੈਸੇ ਦਾ ਲੈਣ ਦੇਣ ਸੰਬੰਧੀ ਜਿਹੜਾ ਸੀ ਉਹ ਝਗੜਾ ਹੋ ਗਿਆ। ਕਿੰਨੇ ਪੈਸੇ ਲੈਂਦੇ ਸੀ? ਇਹਨਾਂ ਦਾ 1000 ਰੁਪਏ ਦਾ ਲੈਣ ਦੇਣ ਸੀ। ਕੀ ਕਾਰਵਾਈ ਕੀਤੀ ਜਾ ਰਹੀ ਹੈ? ਅਸੀਂ FIR ਲੌਜ ਕਰਤੀ ਆ, 121 ਨੰਬਰ FIR ਲੌਜ ਕੀਤੀ ਹੋਈ ਆ, ਅਤੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਬਹੁਤ ਜਲਦੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਚਾਹੀਦਾ। ਪੋਸਟਮਾਰਟਮ ਵਗੈਰਾ ਕਰਵਾ ਰਹੇ? ਜੀ ਜੀ ਕਰਵਾ ਰਹੇ। ਘਰ ਵਾਲੇ ਕਹਿ ਰਹੇ ਆ ਵੀ ਜਿਹੜਾ ਅਸੀਂ ਦੋਸ਼ੀ ਫੜ ਲਈ ਨਹੀਂ, ਪੁਲਿਸ ਇਨਫੋਰਸਮੈਂਟ ਪਕੜ ਲਈ, ਜੇਕਰ ਨਾ ਫੜੇ ਗਏ ਤਾਂ ਅਸੀਂ ਧਰਨਾ ਦੇਵਾਂਗੇ। ਇੱਦਾਂ ਦਾ ਤਾਂ ਕੁਛ ਨਹੀਂ ਹਲੇ ਸਾਹਮਣੇ ਆਇਆ, ਕੋਈ ਵੀ ਗੱਲ ਨਹੀਂ ਸਾਹਮਣੇ ਆਈ। ਪੁਲਿਸ ਅਸਲੀ ਦੋਸ਼ੀ ਨੂੰ ਹੀ ਫੜੂਗੀ, ਕਿਸੇ ਦੂਸਰੇ ਨੂੰ ਨਾਜਾਇਜ਼ ਨਹੀਂ ਫੜੂਗੀ।